ਸਤਿਸੰਗਤ ਜੀਓ, ਅੱਜ ਤੁਹਾਨੂੰ ਅਸੀਂ ਉਹਨਾਂ ਦਰਖਤਾਂ ਦੇ ਦਰਸ਼ਨ ਕਰਵਾਵਾਂਗੇ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵੇਲੇ ਦੇ ਨੇ। ਔਰ ਇਹ ਇੱਥੇ ਜਿਹੜੀ ਹਜ਼ੂਰ ਸਾਹਿਬ ਦੇ ਵਿੱਚ ਇਹ ਜਗ੍ਹਾ ਹੈ ਜਿੱਥੇ ਇਮਲੀ ਦੇ ਦਰਖਤ ਸੀ, ਅਤੇ ਇੱਕ ਆ ਦਰਖਤ ਜਿਹੜਾ ਤੁਸੀਂ ਮੇਰੇ ਉੱਪਰ ਦੇਖ ਰਹੇ ਹੋ, ਇਹਦੇ 'ਤੇ ਕੋਈ ਅੱਜ ਫਲ ਲੱਗਿਆ। ਦੱਸਦੇ ਨੇ ਕਿ ਇਹ ਫਲ ਖੱਟਾ ਹੈ ਅਤੇ ਇਹਦੀ ਹੁਣ ਤਾਂ ਚਟਨੀ ਬਣਦੀ ਆ, ਪਰ ਉਹਨਾਂ ਵੇਲਿਆਂ 'ਚ ਜਦੋਂ ਗੁਰੂ ਮਹਾਰਾਜ ਇੱਥੇ ਆਏ ਸੀ ਉਹਨਾਂ ਵੇਲਿਆਂ 'ਚ ਇਸੇ ਦਰਖਤ ਨੂੰ ਲੱਡੂ ਲੱਗਦੇ ਸੀ, ਅਤੇ ਗੁਰੂ ਮਹਾਰਾਜ ਦੀ ਫੌਜ ਆ ਜਿਹੜੀ ਖਾਲਸਾ ਫੌਜ ਸੀ ਉਹ ਇਹ ਇਸੇ ਲੱਡੂਆਂ ਨੂੰ ਖਾਂਦੀ ਸੀ, ਲੰਗਰ ਜਿਹੜੇ ਇਸੇ ਲੱਡੂਆਂ ਦੇ ਲੱਗਦੇ ਹੁੰਦੇ ਸੀ। ਪਰ ਕਲਯੁੱਗ ਆ ਗਿਆ ਅਤੇ ਕਲਯੁੱਗ ਦੇ ਨਾਲ ਇਹ ਜਿਹੜੇ ਫਲ ਨੇ, ਇਹ ਜਿਹੜੇ ਕਹਿ ਸਕਦੇ ਹਾਂ ਕਿ ਲੱਡੂ ਸੀ, ਇਹ ਵੀ ਹੁਣ ਖੱਟੇ ਹੋ ਗਏ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਵਕਤ ਅਸੀਂ ਜਿਹੜੀ ਜਗ੍ਹਾ 'ਤੇ ਖੜ੍ਹੇ ਹਾਂ ਇਹ ਉਹੀ ਪੁਰਾਤਨ ਜਗ੍ਹਾ ਹੈ। ਇੱਥੇ ਪਹਿਲਾਂ ਗੁਰੂ ਮਹਾਰਾਜ ਦੇ ਟਾਈਮ ਦੇ ਵਿੱਚ ਇਮਲੀ ਦਾ ਦਰਖਤ ਹੁੰਦਾ ਸੀ ਜਿਹੜਾ ਕਿ ਪੁਰਾਤਨ ਹੋਣ ਕਰਕੇ ਆਪੇ ਗਿਰ ਗਿਆ ਸੀ ਅਤੇ ਮਿੱਟੀ ਦੇ ਵਿੱਚ ਉਹ ਰਲ ਗਿਆ। ਅਤੇ ਹੁਣ ਇੱਥੇ ਨਿਸ਼ਾਨ ਸਾਹਿਬ ਹੈ, ਇਸੇ ਜਗ੍ਹਾ 'ਤੇ ਗੁਰੂ ਮਹਾਰਾਜ ਆਏ ਸੀ, ਦਸਮ ਪਿਤਾ ਦਸ਼ਮੇਸ਼ ਪਿਤਾ ਆਏ ਸੀ ਔਰ 2200 ਘੋੜ ਸਵਾਰਾਂ ਦੇ ਨਾਲ ਇਸੇ ਜਗ੍ਹਾ ਦੇ ਉੱਤੇ ਉਹਨਾਂ ਨੇ ਆ ਕੇ ਡੇਰੇ ਲਾਏ ਸੀ। ਇੱਥੇ ਬਹੁਤ ਦਰਖਤ ਹੁੰਦੇ ਸੀ, ਉਹਨਾਂ ਦਰਖਤਾਂ ਦੇ ਨਾਲ ਉਹ ਆਪਦੇ ਘੋੜੇ ਬੰਨਿਆ ਕਰਦੇ ਸੀ। ਗੱਲਬਾਤ ਕਰਦੇ ਹਾਂ, ਸਿੰਘ ਮੇਰੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਬੁੰਗਾ ਸਾਹਿਬ ਬਾਰੇ ਪੁੱਛਣਾ ਚਾਹਾਂਗੇ, ਕਹਿੰਦੇ ਇੱਥੋਂ ਹੀ ਨਿਹੰਗ ਸਿੰਘ ਫੌਜਾਂ ਉਸ ਵੇਲੇ ਸੱਜ ਕੇ ਜਾਂਦੀਆਂ ਸੀ ਅਤੇ ਅੱਜ ਵੀ ਉਹ ਪ੍ਰਥਾ ਜਿਹੜੀ ਬਰਕਰਾਰ? ਹਾਂਜੀ, ਇਹ ਜਗ੍ਹਾ ਤੋਂ ਜਦੋਂ ਵੀ ਦੁਸਹਿਰਾ ਜੋੜ ਮੇਲਾ ਮਨਾਉਂਦੇ ਆ, ਆਏ ਸਾਲ ਇਹ ਜਗ੍ਹਾ ਤੋਂ ਮਹਾਰਾਜ ਦਾ ਮੱਲਾ ਕੱਢਿਆ ਜਾਂਦਾ। ਇੱਥੋਂ ਤਖ਼ਤ ਨਿਸ਼ਾਨ ਨਗੀਨਾ ਘਾਟ ਤੋਂ ਇਹ ਜਗ੍ਹਾ ਤੋਂ ਸਾਰੇ ਬੁੱਢਾ ਦਲ ਦੇ ਛਾਉਣੀ 'ਚੋਂ ਤਖ਼ਤ ਸਾਹਿਬ ਜਾਂਦੇ ਆ। ਤਖ਼ਤ ਸਾਹਿਬ ਦਾ ਅਰਦਾਸਾ ਹੁੰਦਾ, ਅਰਦਾਸਾ ਕਰਕੇ ਪਹਿਲਾਂ ਇੱਥੇ ਅਰਦਾਸਾ ਕਰਦੇ, ਉੱਥੇ ਜਾਂਦੇ, ਉੱਥੇ ਜਾ ਕੇ ਫਿਰ ਅਰਦਾਸਾ ਹੁੰਦਾ ਸਾਰੇ ਨਿਸ਼ਾਨਾਂ ਦਾ, ਫਿਰ ਮੱਲਾ ਕੱਢਿਆ ਜਾਂਦਾ। ਇੱਕ ਦਿਨ ਹੱਲਾ ਹੁੰਦਾ ਵਾ, ਫਿਰ ਮੱਲਾ ਹੁੰਦਾ, ਦੂਜੇ ਦਿਨ ਸਾਰੇ ਨਿਸ਼ਾਨ ਨਗਾਰੇ ਜਾਣੇ। ਆਏ ਸਾਲ ਇੱਥੇ ਜਥੇਬੰਦੀਆਂ ਸਾਰੀਆਂ, ਬੀਰੀ ਚੰਦੀਏ, ਬਾਬੇ ਬਕਾਲੀਏ, ਬਾਬਾ ਬੁੱਢਾ ਦਲ, ਸਾਰੇ ਜਥੇਬੰਦੀਆਂ ਇਸ ਜਗ੍ਹਾ 'ਤੇ ਮੱਲਾ ਕੱਢਦੀਆਂ ਜੀ। ਮਹਾਰਾਜ ਦਾ ਜੋੜ ਮੇਲਾ ਮਨਾਇਆ ਜਾਂਦਾ, ਹੋਰ ਵੀ ਆਈਆਂ ਸੰਗਤਾਂ ਦੇ ਸੇਵਾ ਕੀਤੀ ਜਾਂਦੀ ਆ। ਅੱਜ ਵੀ ਸਰਦਈਆਂ ਦੇ ਸਰਬੱਤੀਆਂ ਦੇ ਦੇਗਾਂ ਲੱਗਦੀਆਂ, ਇੱਥੇ ਵੀ ਲੱਗਦੀਆਂ, ਆਏ ਸਾਲ ਹੀ ਦੇਗਾਂ ਲੱਗਦੀਆਂ ਨੇ। ਸਾਰਾ ਸਾਲ ਦੇਗ ਲੱਗਦੀ ਆ, ਸ਼ਹੀਦੀ ਦੇਗ, ਸਰਬੱਤੀ, ਦੋ ਟਾਈਮ ਰਗੜਾ ਲੱਗਦਾ ਜੀ। ਆਹ ਸਥਾਨ 'ਤੇ ਦਰਖਤ ਆ, ਮਹਾਰਾਜ ਦਾ ਬਾਗ ਸੀਗਾ, ਇਹ ਵੱਡੇ ਵੱਡੇ ਪੇੜ ਆ, ਜਿੰਨੀਆਂ ਇਮਲੀਆਂ ਜੀ, ਇਮਲੀਆਂ ਲੱਗੀਆਂ ਜੀ, ਕਿਰਦੀ ਆ ਬਹੁਤ, ਇਮਲੀਆਂ ਲੈ ਕੇ ਜਾਂਦੀ ਸੰਗਤ। ਅਤੇ ਫਲ ਫਰੂਟ ਜਿਹੜਾ ਵੀ ਆ ਲੱਗਿਆ ਇਹ ਵੀ ਉਸ ਟਾਈਮ ਦੇ ਆਏ ਲੱਗੇ ਹੋਏ ਆ ਜੀ, ਭਾਰੀਆਂ ਭਾਰੀਆਂ ਇਮਲੀਆਂ ਸਾਂਭੀਆਂ ਹੋਈਆਂ। ਜਿਹੜੀ ਮਹਾਰਾਜ ਦੀ ਇਮਲੀ ਸੀਗੀ, ਪੇੜ ਸੀਗਾ, ਉਹ ਗਿਰ ਗਈ ਸੀਗੀ ਪੁਰਾਣੀ ਹੋ ਕੇ, ਉਹਨੂੰ ਕੁਛ ਕੀਤਾ ਨਹੀਂ, ਆਪਦੇ ਆਪ ਹੀ ਬਸ ਉਹ ਮਿੱਟੀ 'ਚ ਰਲ ਗਈ। ਅਤੇ ਉਸ ਜਗ੍ਹਾ 'ਤੇ ਨਿਸ਼ਾਨ ਲਾਇਆ ਪਰਲੇ ਬੰਨੇ, ਨਿਸ਼ਾਨ ਸਾਹਿਬ ਲੱਗਿਆ ਆ, ਉੱਥੇ ਸੰਗਤਾਂ ਦਰਸ਼ਨ ਕਰਦੀਆਂ, ਅਰਦਾਸਾਂ ਹੁੰਦੀਆਂ। ਇਸ ਜਗ੍ਹਾ 'ਤੇ ਬਾਬਾ ਗਿਆਨ ਸਿੰਘ ਜੀ ਪਹਿਲੋਂ ਜਿਹੜੇ ਜਥੇਦਾਰ ਹੋਏ ਬੁੱਢਾ ਦਲ ਦੇ, ਮਹਾਰਾਜ ਪੰਥ ਦੇ, ਜਦੋਂ ਵੀ ਇੱਥੇ ਰਿਹਾ ਵਾ, ਇੱਥੋਂ ਤੁਰਦਾ ਵਾ, ਇੱਥੇ ਹੀ ਅਰਦਾਸਾਂ ਬੇਨਤੀਆਂ ਹੁੰਦੀਆਂ, ਸ਼ਹੀਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜੋ ਵੀ ਅਰਦਾਸ ਕਰਾਉਂਦੀ ਆ ਸੰਗਤ ਆ ਕੇ ਰਸ਼ੀਦੀ ਦੇਗਾਂ ਦੀ। ਇਸ ਜਗ੍ਹਾ 'ਤੇ ਸਰਬਲੋ ਬੁੰਗੇ 'ਤੇ ਮਹਾਰਾਜ ਦੇ ਦਸਮ ਆਦਿ ਦਸਮ ਸਰਬਲੋ ਬੁੰਗਾ ਮਹਾਰਾਜ ਨੇ ਸਾਜਿਆ, ਇਹ ਤਾਂ ਹੀ ਇਹ ਦਸਮ ਆਦਿ ਗੁਰੂ ਗ੍ਰੰਥ ਸਾਹਿਬ ਇੱਥੇ ਪ੍ਰਕਾਸ਼, ਇੱਥੋਂ ਹੀ ਮਹਾਰਾਜ ਹੁਕਮਨਾਮੇ ਲੈ ਕੇ ਸਾਰੇ ਤਿੰਨੇ ਪ੍ਰਕ ਮਹਾਰਾਜ ਗੁਰੂ ਪਾਤਸ਼ਾਹ ਦੇ ਹੁਕਮਨਾਮੇ ਲਿੱਤੇ ਜਾਂਦੇ, ਇੱਥੋਂ ਹੀ ਫਿਰ ਮਹੱਲੇ ਦੇ ਭੋਗ ਪਾਏ ਜਾਂਦੇ। ਇਸ ਜਗ੍ਹਾ ਤੋਂ ਫਿਰ ਤਖ਼ਤ ਸਾਹਿਬ 'ਤੇ ਜਾ ਕੇ ਦੱਸਦਾ, ਅੱਜ ਦਾ ਦੱਸਦਾ ਕਿ ਅੱਜ ਇਹ ਕੁਝ ਮਤਲਬ ਹੁੰਦਾ ਆ, ਥੋੜ੍ਹਾ ਜਿਹਾ ਇਤਿਹਾਸ ਉਹ ਪੁਰਾਤਨ ਵੀ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ। ਕਹਿੰਦੇ ਇੱਥੇ ਸਰਬਲੋਕ ਗ੍ਰੰਥ ਦੀ ਸੰਪੂਰਨਤਾ ਕੀਤੀ ਗਈ। ਹਾਂ, ਸਰਬਲੋਕ ਗ੍ਰੰਥ ਇੱਥੇ ਜਿੰਨੇ ਵੀ ਵਿਦਵਾਨ ਆਏ ਆ ਇਹ ਜਗ੍ਹਾ 'ਤੇ ਸਾਰੇ ਮਹਾਰਾਜ ਨੇ ਸਰਬਲੋਕ ਉਚਾਰ, ਹਾਂਜੀ, ਗ੍ਰੰਥ ਉਚਾਰਿਆ। ਬਾਕੀ ਹਜ਼ੂਰੀ ਸਿੰਘ ਆ ਜਿੰਨੇ ਵੀ, ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ,
ਯਾਨੀ ਕਿ ਅਸੀਂ ਮਹਾਰਾਜ ਜਿੰਨਾ ਸਾਨੂੰ ਪਤਾ ਵਾ ਅਸੀਂ ਆਏ ਪੰਜਾਬ 'ਚੋਂ ਆਏ ਹੋਏ, ਸਾਨੂੰ ਵੀ ਜਿੰਨਾ ਪਤਾ ਉਨਾ ਅਸੀਂ ਦੱਸ ਦਿੰਦੇ ਹਾਂ। ਬੰਦਾ ਸਿੰਘ ਬਹਾਦਰ ਨੂੰ ਵੀ ਇਸ ਜਗ੍ਹਾ 'ਤੇ ਮਹਾਰਾਜ ਨੇ ਤੀਰ ਮਾਰ ਕੇ ਉਹਦੇ ਉੱਥੇ ਪੜੰਗ 'ਤੇ ਬੈਠੇ ਸੀਗੇ ਜਾ ਕੇ, ਇਸ ਜਗ੍ਹਾ 'ਤੇ ਘੋੜੇ ਖਿਲਾਰੇ ਸਾਰੇ ਪਾਤਸ਼ਾਹ ਨੇ। ਇਹ ਜਗ੍ਹਾ ਖੁੱਲ੍ਹਾ ਹੁੰਦਾ ਜੀ, ਖੁੱਲ੍ਹਾ ਹੀ ਜਗ੍ਹਾ ਹੁੰਦੀ ਸੀ ਉਸ ਨਾਲ, ਹੁਣ ਅਸੀਂ ਕੰਧਾਂ ਕੁੰਧਾਂ ਹੋਈਆਂ, ਹੁਣ ਹੀ ਇੱਥੇ ਵੀ ਥੋੜ੍ਹਾ ਚੈਰੀ ਹੋਇਆ ਕਰੀਆਂ ਕੰਧਾਂ। ਇਹ ਆ ਵੀ ਕਰਸੇ ਵਾਲੇ ਜਿੰਨੀ ਵੀ ਆਪਣੀ ਸਾਰੀ ਫੌਜ, ਇਹ ਮਹਾਰਾਜ ਪਹਿਲਾਂ ਵਿਹਲਾ ਹੀ ਹੁੰਦਾ ਸੀਗਾ, ਫਿਰ ਹੌਲੀ ਹੌਲੀ ਇੱਥੇ ਸੰਗਤ ਆਉਣ ਲੱਗੀ, ਠਹਿਰਾਂ ਬਣੀਆਂ, ਪਹਿਲਾਂ ਨਿੰਘ ਸਿੰਘ ਆਉਂਦੇ ਸੀ, ਫਿਰ ਉਦੋਂ ਬਾਅਦ ਇਹ ਪ੍ਰਗਟ ਹੋਏ ਨਿਸ਼ਾਨਾਂ ਦੇ, ਗੁਰੂ ਦੇ ਜਿੰਨੇ ਵੀ ਤਖਤ ਆ ਨਿਸ਼ਾਨ ਆ ਮਹਾਰਾਜ ਦੇ, ਸਾਰਿਆਂ ਦੀ ਸੇਵਾ ਸੰਗਤ ਕਰਦੀ ਰਹੀ ਆ, ਆਉਂਦੀ ਰਹੀ ਆ ਪੰਜਾਬ 'ਚੋਂ ਅੱਜ ਵੀ, ਅਤੇ ਮਾਇਆ ਦੀਆਂ ਹੋਰ ਜਿੰਨੇ ਵੀ ਆ ਆਪੋ ਆਪਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਭੇਟਾਂ ਚੜ੍ਹਾਉਂਦੇ ਆ, ਉਵੇਂ ਉਵੇਂ ਅੱਜ ਵੀ ਨਗੀਨਾ ਭੇਟ ਹੁੰਦੇ ਆ, ਜਾਂ ਹੀਰੇ ਸੋਨਾ ਜੋ ਵੀ ਭੇਟ ਹੁੰਦਾ ਵਾ ਉਹ ਅਰਦਾਸਾ ਹੁੰਦਾ, ਬਾਬਾ ਕੁਲਵੰਤ ਸਿੰਘ ਜਥੇਦਾਰ ਮਹਾਂਪੁਰਸ਼ ਵੀ ਜੋ ਵੀ ਗੁਰਦੁਆਰੇ ਹੁੰਦਾ ਉਹ ਜਗ੍ਹਾ 'ਤੇ ਅਰਦਾਸ ਬੇਨਤੀ ਕਰਦੇ।